सोया नानक हर वसिया मन सोए। वाहे गुरु जी का खालसा, वाहे गुरु जी की फतेह। पतत पावन भगत वत्सल, कृपा निदान जुगो जुग अटल। चवर शतर तख्त दे मालक, प्रगट प्रतख हरि स्वरूप। धन धन श्री गुरु ग्रंथ साहिब महाराज जी दी। परम पवित्र सतसंगत हजूरी दे अंदर नवे पातशाह धन धन श्री गुरु तेग बहादुर साहिब महाराज जी दे महान पावन पवित्र तप स्थान गुरुद्वारा श्री भोरा साहिब जी विखे साहबां दे हजूर हाजरियां भरन दा, दर्शन दीदारे करन दा जो सुभाग समां प्राप्त होया है। ये जो समां साडा परमेश्वर दे हजूर दरगाहे लेखे विच लग रहा है, परमेश्वर दे दर ते प्रवान हो रहा है। सतगुरु महाराज साहिब जी कृपा करके सानू पाठ कथा कीर्तन दे द्वारा पवित्र उपदेश बख्शिश कर रहे हैं। आओ जिवें अमृत वेले तो सजे दीवाना दे विच गुरबाणी दे पाठ कीर्तन दे प्रवाह चल रहे ने, सतगुरां दी पवित्र गुरबाणी दी कथा विचार सरवण करन हित सावधान होइए। एकाग्र चित हो के रसना करो, पवित्र रखो। सतनाम श्री वाहेगुरु साहिब जी। सतनाम श्री वाहेगुरु साहिब जी। सतनाम श्री वाहेगुरु साहिब जी। श्री राग महला चौथा, रस अमृत नाम रस अत भला। धन धन श्री गुरु ग्रंथ साहिब महाराज जी दे पवित्र अंग 41 ते ये पवित्र शब्द महाराज साहिब जी का सुभाए मान है। धन धन गुरु रामदास महाराज जी का 5वां शब्द आरंभ हो रहा है श्री राग दे अंदर। श्री राग महला चौथा, महला अरबी दे विच पातशाह नूं कहिंदे ने, संस्कृत दे विच इहदा अर्थ सरूप करदे ने। अगे चौथे तों भाव है चौथे पातशाह, चौथे गुरु नानक साहिब जी दे स्वरूप। धन धन साहिब श्री गुरु रामदास महाराज जी ए परम पवित्र उपदेश जग्यासु अते महात्मा दे संवाद द्वारा करदे ने। जिवें महापुरख रब दे प्यारे गुरु साहिब जी परमेश्वर दा रूप हन, परमेश्वर नाल जिवें मेल होया, अते एको जग्यासू ने जिन्हों के मन की इच्छा है भी असी भी वाहेगुरु के नाल किवें करके मिलिए, साडा भी किवें करके मेल हो जाए। तो हुण मिलिया होया नूं पुछदे हन, रस अमृत नाम रस अत भला। हाँ, पातशाह जी कहिंदे ने दुनिया के विच रस अनेक ही रस ने, 36 प्रकार के जिहड़े भोजन हन, अनेकां प्रकार के रसां द्वारा बने हुए हैं। अते खाण वाले रस ने, पीण वाले रस ने, पहनण वाले रस हैं। इवें शब्द स्पर्श रूप रस गंध आदिक अनेक ही संसार के रस हैं, पर इन्हां सारिया रसों के विचों अमृत नाम रस अद भला, जो वाहिगुरु का अमृत नाम रूपी रस है ना, ये अत्यंत सब तो भला है। अमृत ता क्या है भी जेडे साध संगत जी दुनिया के रस ने, यह तो जम्मण मरण के पाते हैं,
पर जिहड़ा वाहिगुरु दे नाम दा रस है वह अमृत अमर कर दिंदा है। जिवें गुरु नानक देव साहब जी ने भी रसां की गिणती की है श्री राग विच ही भी किहड़े किहड़े रस हन, जिवें रस सोयना, रस रूपा कामण, रस परमल की वास, रस घोड़े, रस सेजा मंदर, रस मीठा, रस मास, एते रस शरीर के कै घट नाम निवास। इन्ने रस ने जेडे जमण मरण विच ही पाउण वाले ने। सोना है मेरे कोल वार वार वेखे मन च आउंदा है कि मेरे को इन्ने इन्ना सोना है। ये भी एक रस है जो जीव लै रहे ने। ते फिर रुपा चांदी, चांदी दे रुपए वार वार उन्होंने वेखना, ये चांदी भी एक प्रकार का रस है। फिर कामण इस्त्री कि मेरी इस्त्री ओ मेरी आग्या च चलती है, जां होर किसी तरह कोई सिफत करनी कामण दी घरवाली इस्त्री दी, ये भी एक प्रकार का रस है। फिर रस परमल की वास, चंगियां सुगंधियां कि मेरे लाग्यों खुशबू चंगी आवे, घर च चंगा खुशबू का छिड़का करना, ये भी रस है जीवन दे। इन्हां रसां विच भी लगे हुए ने। फिर घोड़े जिवें अज दी समें च कह लवो भी मोटर गड्डियां कारां इन्हां चीज़ां दा रस है। मेरे को आ गड्डी है, फलानी मोटर होवे, सोहणियां सोहणियां सेजा होण, ये सेजा दा रस है। चंगा मेरा मंदिर घर मकान सोहणा होवे, ये भी रस है। फिर मिठे खाण दा, मठियाइयां खाण दा एक तां इस तरह दा रस है। फिर मास, ये भी एक रस है। इन्ने रस जिहड़े हन ये सारे ही रस रूप ही ने, पर यह जमण मरण विच पाउण वाले ने जीव नूं ये रस। इन्हां रसां तों ही अगे फिर दोख पैदा हुंदे ने, दोखां तों ही अगे फिर वकार उठदे हन। जिवें दोख पंज कहे ने, शब्द स्पर्श रूप रस गंध, इन्हां दी जदों भावना बंदे जागदी फिर इहतों अगे ही काम क्रोध लोभ अहंकार, फिर वकारी जीवन, ये अगे तो अगे बनता जाता। जिवें शब्द स्पर्श बारे तो गुरबाणी च सतगुरां ने दस्या कि मृग मीन प्रेंग पतंग कुंचर एक दोख विनाश, पंच दोख असाध जाम है ताकि केतक आस। भी एक एक दोष करके ही जिहड़े ये जिहड़े जीव ने ना ये दुखी हो रहे ने। जिवें शब्द हिरन नूं शब्द सुन दा रस है, उहदे विच ये दोष है भी वह चाहुंदा भी मैं शब्द सुनदा रहा। तो फिर कंडे हेड़े दी एक साज हुंदा है, जिहड़े फड़न वाले ने हिरना नूं कंडा हेड़ा वजाउंदे आ, उहदी धुनी च मस्त होया अपना जाके सिर ही दे दिंदा, भाव के काबू में आ जाता है, बाद में फिर दुखी होंदा, फिर पछताप करता है। शब्द स्पर्श, तो फिर स्पर्श होंदा भी चमड़ी नूं छूण दी इच्छा हाथी दे विच बहुत प्रबल होंदी है। तो हाथी नूं फड़न वाले की करदे है भी एक वड्डे सारे टोए नूं ढक के उत्ते नकली जी साध संगत जी हस्तनी बना के रख दिंदे हन। ते नकली जी जो हस्तनी बनाई है उन्हों वेख करके हाथी उन्हों छोड़ दे वास्ते जो अगे जांदा तां टोए विच डिग के फस के फिर पश्चाताप करता है, फिर दुखी होंदा है। सो इस तरह हाथी जिहड़ा है वह छोड़ दे लालच करके इस दोख करके दुखी हो गया। ते रूप, रूप वेखण दा साध संगत चस्का लगा है पतंगे नूं, पतंगा दीवे दी लाट बलदी वेख के उहदा रूप वेख करके वार वार उहदे आले दुआले आउंदा, ते फिर वह दीवे ते बल रही लाट दे विच ही अपना आप साड़ के दुखी होंदा है। अते रस जबान दा चस्का है मच्छी दे अंदर, वह एक कोई गंडोए दी बोटी जी पा करके जिहड़े मच्छियां नूं फड़न वाले हन, जां कोई आटा जां कोई होर मास दी बोटी कुंडी च अड़ा के ते पानी दे हेठां करदे ने, वह रस लैण वास्ते आउंदी है, उल्टा आप फस जांदी अपने आप नूं बंधा लैंदी है, फिर मछली दुखी हुंदी है। इसे प्रकार दे नाल जो गंध है नाशका राहीं
वासना लैनी जो सुगंधी लैनी है ये चस्का है भौरे न ते भौरा इसे चस्के दे विच कमल फुल ते आण के बैठ जांदा बैठा रहिंदा सारा दिन सुगंधी दे लालच बस उठदा नहीं है सूरज छिपे तो फुल मुंदिया जांदा है फुल मुंदे तो जिहड़ा भौरा है विचे फस जांदा ते फिर गुम हो के साह उत्थे ही मर जांदा है इवें एक एक कमी है इन्हां दे विच मृग मीन प्रिंग पतंग कुंचर एक दोख विनाश पंच रोग असाध जाम है ताकि केतक आस कहिंदे पर मनुख च पंजे इकट्ठे ने ये शब्द भी चो सुनना चाहुंदा है इहदे अंदर वकारां दे बचन सुन दी चाहना है ये स्पर्श भी करना चाहुंदा है ये पराए रूप भी वेखने चाहुंदा है मंद भावना रख करके इहनू जबान दा भी रस है भी खाण नू तरह तरह दा मैनू कुछ ना कुछ मिलदा रहे इहनू सुगंधियां दा भी चस्का है भी मैं शरीरां दी खुशबू लवां होर सुगंधियां लवां कहिंदे जिहदे विच पंजे इकट्ठे ने दसो उन्हां दे बचन दी आस किवें है जदों एक एक काले नहीं बचे हाथी च पतंगे च मच्छी च हिरन च उन्हां ते एक एक ऐब है वह एक एक ऐब करके फसे हुए जमण मरण विच पै गए दुखी हुए मनुख विच पंजे इकट्ठे हन इन्हां दे बचन की किवें आस हो सकती है बेनती करे महाराज काम क्रोध लोभ झूठ निंदा ये साडे विच तुन तुन के भरे पए हन इनते आप छड़ाव महाराज छड़ा लो सानू आप ही कृपा करो ये भीतर ते इनको डर हो आप रहमत करके इन्हों मेरे अंदरों महाराज भजा दो इन्हों का कब्जा छड़ा दो अपन निकट बुलाओ अपने नेड़े लाओ अपने चरणों के नाल लाओ क्योंकि यही लगन नहीं देंगे सो इस तरह इतने गुरु रामदास साहब रस की गल कर रहे ने भी रस दुनिया के अनेक ही प्रकार के खाण वाले भोगण वाले पहनण वाले वेखण वाले रस हैं पर सारे रस चस्के सुद आनंद जमण मरण पाने वाले ने अमृत नाम रस यद भला इस करके सब रसा के अत्यंत ही भला अत्यंत ही उत्तम अत्यंत ही श्रोमणी रस है आनंद दे देन वाला है परमेशर के नाम का ओ वाहेगुरु दा नाम सब तो भला सब तो उत्तम रस है जो नाम रस की महानता कही ना सतगुरां ने तो जगयासु फिर सिख हथ जोड़दा महाराज नाम रस इन्ना भला है सब रसा दे विचों सब स्वादा विचों उत्तम है फिर जमण मरण के दुखा तो बचाउण वाला है आप जी कृपा करके दसो भी मैं नाम का रस लैना चाहना कित बिद मिले रस खाए किस ढंग दे नाल मैनू ये नाम अमृत रस प्राप्त होवे ते मैं इस नाम अमृत रस नू खाए खाना करा जिवें साध संगत जो दंद ना चिथ के वस्तु खाधी जावे उन्हूं असीं खाणा कहिंदे आ डीक ला के जिहनूं पी जी उन्हूं पंजाबी च कह दिंदे पीणा पर इधर जिहड़ा कलकत्ते वल जां कई इलाकियां दी बोली है भी उह पीण वालियां वस्तुआं नूं भी खाणा कह दिंदे ने भोजन खैबो ये बंगाली कह देंदे हैं भी खैबो पीण वाली चीज़ नूं भी खैबो खाण वाली नूं भी खैबो हर एक चीज़ नूं खाना ही कह देंदे हैं सो इस प्रकार दे नाल इत्थे महाराज ने वह बोली वरती है भी खाए का भाव है पीना भी महाराज कृपा करके दसो किस ढंग दे नाल मैं नाम अमृत रस जिहड़ा इहनूं पीणा करा ਕਿਵੇਂ ਨਾਮ ਦਾ ਮੈਨੂੰ ਵੀ ਆਨੰਦ ਆਉਣਾ ਕਰੇ ਜਾਏ ਪੁੱਛੋ ਸੋਹਾਗਣੀ ਤਾਂ ਅੱਗੋਂ ਫਿਰ ਮਹਾਂਪੁਰਖ ਸਤਿਗੁਰੂ ਜੀ ਉੱਤਰ ਦਿੰਦੇ ਨੇ ਕਹਿੰਦੇ ਭਾਈ ਜਾਏ ਪੁੱਛੋ ਸੋਹਾਗਣੀ ਕਹਿੰਦੇ ਸੁਹਾਗਣਾਂ ਨੂੰ ਪੁੱਛੋ ਜਾ ਕਰਕੇ ਜਿਵੇਂ ਪਤੀ ਬ੍ਰਤਾ ਸੁਹਾਗਣ ਔਰਤ ਪਤੀ ਦੇ ਮਿਲਾਪ ਵਾਲੀ ਹੋਏ ਉਹ ਘਰ ਗ੍ਰਿਸ਼ਤੀ ਦਾ ਸੁੱਖ ਜਿਵੇਂ ਮਾਣੀਦਾ ਹੈ ਉਹ ਸੁਹਾਗਣਾਂ ਨੂੰ ਪੁੱਛਦੀਆਂ ਨੇ ਜਾ ਕੇ ਇਸੇ ਤਰ੍ਹਾਂ ਇੱਥੇ ਸੁਹਾਗਣਾਂ ਤੋਂ ਭਾਵ ਹੈ ਤਤਵੇ ਤੇ ਮਹਾਂਪੁਰਖ ਜਿਹੜੇ ਗੁਰਮੁਖ ਹਨ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦੇ ਰਸ ਦੇ ਆਨੰਦ ਨੂੰ ਮਾਣਿਆ ਅਤੇ ਅਕਾਲ ਪੁਰਖ ਵਾਹਿਗੁਰੂ ਦੇ ਮਿਲਾਪ ਦੀ ਖੁਸ਼ੀ ਨੂੰ ਮਾਣਿਆ ਉਹ ਸੁਹਾਗਣਾਂ ਨੇ ਕਹਿੰਦੇ ਜਾਏ ਪੁੱਛੋ ਸੁਹਾਗਣੀ ਜਾਓ ਉੱਦਮ ਕਰੋ ਜਾ ਕਰਕੇ ਸੁਹਾਗਣਾਂ ਨੂੰ ਪੁੱਛੋ ਉਹਨਾਂ ਦੀ ਸੰਗਤ ਕਰਿਆ ਕਰੋ ਅਸੀਂ ਘਰ ਬੈਠੇ ਹੀ ਕਹਿੰਦੇ ਹਾਂ ਵੀ ਅਸੀਂ ਪੂਰੇ ਹਾਂ ਘਰ ਬੈਠੇ ਹੀ ਸਿੱਖ ਬਣਦੇ ਹਾਂ ਸਾਡੇ ਵਰਗਾ ਹੈ ਕੋਈ ਨਹੀਂ ਕਹਿੰਦੇ ਨਹੀਂ ਸੰਗਤ ਜਾਂ ਜਾਣਾ ਹੀ ਪਊ ਨਾ
जा के सुहागणा नूं महापुरखां नूं पुछो, उन्हां दा जीवन वेखो ये किन्ने बजे उठते हैं, फिर वेखो ये किन्ना चिर बाणी पढ़ते ने, नाम किन्ना जपते ने, जे कोई आया गया उहदे नाल बचन कैसे करते हैं। यह सारा कुछ तो सुहागणा दे कोलों ही प्राप्त होगा ना। गुरमुखां दी संगत करो, वो दसणगे गुरु ग्रंथ साहिब की सेवा किवें करनी है। सानू तो मत्था नहीं टेकना हुंदा, फिर वह भी जे जावांगे महापुरख दसणगे मत्था किवें टेकना। कई वार कई दे घरां च पाठ चलदा होवे ते जे किसे घर वाले नूं चौर साहिब करना पै जावे, उहनूं चौर ही नहीं फड़ना हुंदा, क्यों घरे बैठे सिख है ना। असीं यही समझ लिया भी जिहड़े प्रोफेसनल हुंदे ने बस उहनां वास्ते आ बाणी पढ़नी सिखणी गुरु घर की सेवा। ये असीं बहुत वड्डी कमजोरी अपनी सिखी दे विच लै आंदी। हर एक सिख ही जिहड़ा है ना जिम्मेवार है, हर एक सिख नूं ही पूरा महाराज साहिब की बाणी पढ़न का पता होवे। पुराने सिख कहे नौकरियां करते सी, वो कदे तनखाहां लैंदे सी, वह भी तो सेवा करते सी ना, नितनेम करने। महाराज के सरूप वेखो लिखे ने किन्ने पुरातन गुरसिखां ने, हथ लिखित सरूप हैं महाराज साहब जी दे। सो इस करके जिहड़ी इह भावना आ गई ना भी प्रोफेशन बना दिता सी, नहीं, ये जो कथा है कीर्तन है सतगुरां ने सिखां नूं दात दित्ती है। पहलां तां केवल वो विशेष तबका ही कीर्तन करता सी, जदों सत्ता बलवंडा रुस गए महाराज ने सिखा नूं दात बख्शी भी हर एक सिख ही कीर्तन करे, हर एक सिख ही ग्रंथी है, हर एक सिख ही पाठी है, हर एक सिख ही कथा वाचक है। जे साडे जे गुण नहीं हन तां असीं अपने गुरु तों बेमुख हाँ, गुरु की आग्या नहीं मन रहे। ताइयो तां साहिब कहिंदे सुहागणा नूं पुछो, गुरमुखां नूं पुछो, जा करके महापुरखां की संगत जरूर करया करो, क्योंकि उत्थों ही पता लगेगा। जो उन्हां दी संगत विच जाओ फिर पुछो, हे महापुरखो, हे गुरमुख प्यारेओ, कृपा करो मैनू दसो, तुसी वाहिगुरु नूं मिले होए हो, पर तुसा क्यों कर मिलिया प्रभ आए, तुहानूं किवें करके प्रभु आ के मिलिया, की ढंग वरत्या, किहड़ी जुगती सी जिस करके तुहानूं वाहिगुरु परमेश्वर का मेल मिलाप प्राप्त होया है। जे संगत करांगे संगत विच्चों फिर सारा कुछ पता लगता है। घरे बैठे रहा साध संगत जी कोई लाभ नहीं प्राप्त होंदा, इस करके गुरमुखां दी रब दे प्यारियां दी संगत जरूर करिए। ते नाल ही ये भी सतगुरु जी ने दसता भी पुछना ते है गुरमुखां को महापुरखां को, पर जदों जाके पुछोगे ना ओए वे प्रवाह ना बोलनी, वो वे प्रवाह ने बेखाह शन, वो वादू नहीं बोलते। फिर जिमें एक अवधूत होंगे ने उन्होंने तो यह दसिया जाता है भी तुसी किसी नूं कुछ भी दसना नहीं, जे दसोगे तो तुहाडा बुरा हो जाएगा। एक वो होंगे ने जेड़े बिना पुछिया तो ही एवें वादू बोली जाते हैं, खाली भांडे वाग खड़कते ने। पर एक वो ने जेडे नाम रस दे विच इन्ने कलीन होए ने भी उन्होंने कुछ बोलण की शुद्ध बुद्धि नहीं रही। तो महापुरख ये भी जगयासू नूं दसदे एवें डोल ना जावें भी जदों तू जाके कुछ पुछया तां ये ना समझी भी वह तो दसदे ही नहीं, परख करनगे, क्योंकि ओए वे प्रवाह वो महापुरख जेडे हन वे प्रवाह बेखाहश ने, उन्होंने किसी तरह की खाहश नहीं है, किसी तरह की इच्छा नहीं है ना बोलनी। वो बिना अधिकारी तो किसी नूं कुछ बोलते नहीं, बदोबदी नहीं किसी नूं उपदेश देंदे। जदों वेखदे आ ना भी हाँ इहदी इच्छा है, जे अधिकारी है फिर कह भी देंदे ने, पर उदा महापुरख बेपरवाह ने बिना किसी कारण किसी नूं कुछ बोलते दसदे नहीं हन। अज गयासू जिहड़ा नाम का रस लैना चाहुंदा उहनूं महापुरख गुरु साहिब उत्तर दिंदे आ भी असीं उहनां दे मल मल के चरण भी पाँव भी धोंदे रहे, उहनां दा सज्जा पैर खब्बा पैर प्रतख जल दे नाल धोईए, अदे प्रेम रूपी जल दे नाल उहनां दे चरण धोंदे रहीए, उह नाम ही बोलण सेवा करदे रहीए। फिर चौथे पातशाह कहिंदे को तरस कर लेंदे आ, फिर जदों वेखदे ना भी ये चाहना कर रहे असल च इहदे मन च भावना है। कई तां उह ही कहणगे ना भी सानूं नाम दी दात मिल जे, साडा मन नाम च नहीं लगदा, वैसे ही दसना हुंदा भी असीं ये नाम चाहुंदे हां जां जप रहे हां, पर जिहड़े अंदरों वेख लैण जदों फिर गुरमुख प्यारे भी ये साडी सेवा कर रहे ने
ये तरले कढ रहे हन। फिर ओ महापुरख जग्यासू नू जिहदे मन दी इच्छा वी मैनू नाम अमृत रस मिले, वो कह दिंदे ने भाई रे मिल सज्जन हर गुण सार। कहिंदे सज्जन दे नाल मिल, सज्जना दे नाल मिल करके हरी परमेश्वर दे गुणा नू सार नाम की है संभालना कर, हरी दे गुण चेते कर सज्जन दे नाल मिल। सज्जन सतगुर पुरख है। हाँ, सज्जन कौन है महाराज? कहिंदे सज्जन सच्चा पातशाह हो। ਓ ਭਾਵੇਂ ਬਥੇਰਾ ਕਹਿੰਦੇ ਆ ਮੇਰੀ ਸੱਜੀ ਖੱਬੀ ਬਾਹੇ, ਬੜੇ ਮਿੱਤਰ ਬਣ ਬਣ ਬਹਿੰਦੇ ਹਨ, ਪਰ ਸੱਜਣ ਸੱਚਾ ਪਾਤਸ਼ਾਹ ਹੋ। ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬੈਠੇ ਆ ਸੋਹੀ ਹੈ, ਸਭਨਾ ਦਾ ਵੇ ਸਾਹੋ ਜਿਸ ਗੁਰੂ ਸਾਹਿਬ ਦੇ ਨੇੜੇ ਬੈਠੇ ਆ ਵੀ ਸ਼ੋਭਾ ਮਿਲਦੀ ਹੈ, ਉਹ ਸੱਜਣ ਹਨ ਪੂਰੇ ਸਤਿਗੁਰੂ ਸਾਹਿਬ ਜੀ। ਅਤੇ ਇਸ ਕਰਕੇ ਮਹਾਂਪੁਰਖ ਦੱਸਦੇ ਨੇ, ਫਿਰ ਕਹਿੰਦੇ ਹੇ ਭਾਈ ਸੱਜਣਾ ਨਾ ਮਿਲ, ਗੁਰਾਂ ਨਾ ਮਿਲ, ਗੁਰਾਂ ਨਾਲ ਮਿਲ ਕੇ ਵਾਹਿਗੁਰੂ ਦੇ ਗੁਣਾਂ ਦੀ ਸੰਭਾਲ ਕਰ, ਪਰਮੇਸ਼ਰ ਦੇ ਗੁਣ ਗਾਇਆ ਕਰ, ਗੁਣਾਂ ਨੂੰ ਚੇਤੇ ਕਰ। ਫਿਰ ਉਹ ਸਤਿਗੁਰੂ ਜੀ ਐਸੇ ਪੁਰਖ ਨੇ ਵੀ ਜਦੋਂ ਗੁਰਾਂ ਦੇ ਨਾਲ ਮਿਲ ਕੇ ਹਰੀ ਦੇ ਗੁਣ ਸੰਭਾਲੇਗਾ ਨਾ, ਤਾਂ ਤੇਰੇ ਅੰਦਰ ਜਿਹੜੇ ਦੁੱਖ ਨੇ, ਹਉਮੈ ਦਾ ਦੁੱਖ ਹੈ ਸਭ ਤੋਂ ਵੱਡਾ, ਹਉਮੈ ਹੀ ਕਿਸੇ ਪਾਸੇ ਨਹੀਂ ਲੱਗਣ ਦਿੰਦੀ, ਹਉਮੈ ਅਹੁਦੇ ਦੀ ਵੀ ਹੈ, ਇਹ ਹਉਮੈ ਸੇਵਾ ਹੀ ਨਹੀਂ ਕਰਨ ਦਿੰਦੀ। ਲੋਕ ਕੀ ਆਖਣਗੇ, ਮੈਂ ਫਲਾਨਾ ਅਹੁਦੇਦਾਰ, ਮੈਂ ਅਫਸਰ, ਮੈਂ ਇੱਕ ਕੋਈ ਹੈ ਤਾਂ ਪ੍ਰੇਮੀ ਹੀ ਸੀ, ਹੈ ਮਾਇਆਧਾਰੀ। ਅਤੇ ਇੱਦਾਂ ਉਹ ਇਸ਼ਾਰਾ ਜਿਹਾ ਕੀਤਾ ਵੀ ਉਹ ਫਲਾਨਾ ਸੁੱਚ ਬੰਦ ਕਰ ਦਿਓ, ਅਤੇ ਉਹਨੇ ਕੀਤਾ ਨਾ। ਬਾਅਦ ਵਿੱਚ ਪੁੱਛਿਆ ਵੀ ਕੀ ਕਾਰਨ, ਕਹਿੰਦਾ ਮੈਂ ਜੇ ਸੁੱਚ ਬੰਦ ਕਰਨ ਲੱਗ ਪੈਂਦਾ ਲੋਕਾਂ ਕਹਿਣਾ ਸੀ ਵੀ ਇਹ ਕੋਈ ਸੇਵਾਦਾਰ ਹੀ ਲੱਗਦਾ, ਕਹਿੰਦਾ ਵੀ ਉਹ ਪ੍ਰਭਾਵ ਜਿਹਾ ਨਹੀਂ ਰਹਿੰਦਾ। ਇੱਦਾਂ ਦੀ ਵੀ ਲੋਕਾਂ ਦੇ ਮਨ ਦੇ ਵਿੱਚ ਹੁੰਦੀ ਵੀ ਸੇਵਾਦਾਰ ਹੀ ਤਾਂ ਬਣਨਾ ਹੈ, ਜੇ ਸੇਵਾਦਾਰ ਨਹੀਂ ਬਣੇ ਤਾਂ ਫਿਰ ਸਾਧ ਸੰਗਤ ਕੁਝ ਵੀ ਨਹੀਂ ਬਣੇ। ਸੇਵਾਦਾਰ ਗੁਰੂ ਅੰਗਦ ਸਾਹਿਬ ਬਣੇ ਸਨ, ਗੁਰੂ ਨਾਨਕ ਦੇਵ ਪਾਤਸ਼ਾਹ ਦੇ। ਜਿਹੜਾ ਸੇਵਾਦਾਰ ਹੈ ਵਡਿਆਈ ਵੀ ਉਹਨੂੰ ਹੀ ਮਿਲਦੀ, ਅਸੀਂ ਉੱਦਾਂ ਹੀ ਬਣਾ ਲਏ ਨੇ, ਸਮਝ ਲਿਆ ਵੀ ਉੱਦਾਂ ਹੀ ਹੁੰਦਾ ਵੀ ਇਹ ਸੇਵਾਦਾਰ ਦਾ ਕੰਮ ਹੀ ਹੁੰਦਾ, ਚਾਰ ਸਫੇਰੇ ਭੱਜਣਾ, ਅਹੁਦੇ ਬਣ ਗਏ ਹਨ। ਇਹ ਬਹੁਤ ਵੱਡੀ ਤਰਾਸਦੀ ਹੈ, ਇਹ ਬਹੁਤ ਵੱਡਾ ਸਾਡੇ ਦਿਮਾਗ 'ਚ ਗਲਤ ਚੀਜ਼ ਸਾਧ ਸੰਗਤ ਪੈ ਗਈ ਹੈ, ਅਸਲ 'ਚ ਪਾ ਹੀ ਦਿੱਤੀ ਗਈ ਹੈ। ਅਹੁਦੇ ਵੱਖੋ ਵੱਖ ਜਿਹੜੇ ਬਣ ਗਏ, ਅਸਲ 'ਚ ਗੁਰਸਿੱਖੀ ਅਹੁਦਾ ਅਤੇ ਬਾਕੀ ਕਮਾਈ ਹੈ। ਜਿੰਨੀ ਕਿਸੇ ਦੀ ਕਮਾਈ ਓਨਾ ਹੀ ਉਸਦਾ ਨਾਮ, ਜਿੰਨੀ ਕੋਈ ਕਮਾਈ ਕਰੇ। ਹੁਣ ਕਮਾਈ ਜਿਹੜੀ ਹੈ, ਹੋ ਸਕਦਾ ਵੀ ਜਿਨ੍ਹਾਂ ਨੂੰ ਅਸੀਂ ਸੇਵਾਦਾਰ ਕਹਿੰਦੇ ਉਹਨਾਂ ਦੀ ਕਮਾਈ ਜਿਹੜੀ ਹੈ ਉਹ ਸਭ ਤੋਂ ਉੱਚੇ ਅਹੁਦੇ 'ਤੇ ਬੈਠੇ ਨਾਲੋਂ ਵੱਧ ਹੋਵੇ, ਅਤੇ ਜਿਹੜਾ ਉੱਚੇ ਅਹੁਦੇ 'ਤੇ ਬੈਠਾ ਉਹਦੇ ਪੱਲੇ ਕੱਖ ਵੀ ਨਾ ਹੋਵੇ। ਪਰ ਅਸੀਂ ਬਣਾ ਲਏ ਹਨ ਅਹੁਦੇ, ਸੇਵਾਦਾਰ ਹੀ ਤਾਂ ਬਣਨਾ ਹੈ। ਜੇ ਸੇਵਾਦਾਰ ਨਹੀਂ ਨਾ ਬਣੇ ਫਿਰ ਲਹਿਣੇ ਤੋਂ ਕਦੀ ਅੰਗਦ ਨਾ ਬਣਦੇ ਗੁਰੂ ਅੰਗਦ ਦੇਵ ਸਾਹਿਬ। ਸੇਵਾਦਾਰ ਤਾਂ ਬਣੇ ਗੁਰੂ ਅਮਰਦਾਸ ਮਹਾਰਾਜ, 84 ਸਾਲ ਦੀ ਉਮਰ ਸੀ, ਪਰ ਫਿਰ ਵੀ ਗੁਰੂ ਘਰ ਦੇ ਵਿੱਚ ਜਲ ਢੋਂਦੇ ਰਹੇ, ਬਾਲਣ ਲੈ ਕੇ ਆਉਂਦੇ ਰਹੇ। ਅਸੀਂ ਤਾਂ ਕਹਿੰਦੇ ਹਾਂ ਵੀ ਚਿੱਟੇ ਕੱਪੜੇ ਹੋਣ ਅਤੇ ਦਾਗ ਨਾ ਲੱਗੇ, ਦਾਗ ਨਾ ਲੱਗ ਜੇ, ਅੱਗੇ ਪਿੱਛੇ ਹੁਕਮ ਚਲਾਈਏ, ਕਿਉਂਕਿ ਅਸੀਂ ਮਾਲਕ ਹੈ। ਇਹ ਸਾਧ ਸੰਗਤ ਦੇ ਚੀਜ਼ਾਂ ਜਿਹੜੀਆਂ ਨੇ ਨਾ, ਇਹ ਉਹੀ ਰਾਜ ਭਾਗ, ਇਹ ਦੁਨੀਆਂ ਦੇ ਰਸ ਤਾਂ ਹੈਗੇ ਨੇ ਪਰ ਇਹਨਾਂ ਨਾਮ ਰਸ ਨਹੀਂ ਲਿਆਉਣਾ, ਇਹ ਭੁਲੇਖਾ ਪੈ ਜਾਂਦਾ ਸਾਨੂੰ ਕਈ ਵਾਰਾਂ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਉਮੈ ਸਭ ਤੋਂ ਵੱਡੀ ਹੈ, ਜਿਹੜੀ ਕਿਸੇ ਪਾਸੇ ਨਹੀਂ ਲੱਗਣ ਦਿੰਦੀ। ਹਉਮੈ ਇਸ ਨੂੰ ਮਾਰ ਦਿੰਦੇ ਨੇ ਸਤਿਗੁਰੂ, ਕੱਢ ਦਿੰਦੇ ਨੇ ਅੰਦਰੋਂ ਹਉਮੈ, ਵਿਸ਼ੇ ਵਾਸ਼ਨਾ, ਕਾਮ ਕ੍ਰੋਧ। ਉਹ ਗਿਆਨ ਰੂਪੀ ਖੰਡਾ ਲੈ ਕੇ ਵਿਵੇਕ ਰੂਪੀ ਮਹਾਰਾਜ ਬਲ ਦੇ ਨਾਲ ਇਹ ਜੋ ਹਉਮੈ ਆਦਿਕ ਹੈ ਇਹਨੂੰ ਸਭ ਨੂੰ ਮਾਰ ਕੇ ਬਾਹਰ ਕੱਢ ਦਿੰਦੇ ਹਨ ਗੁਰਮੁਖ ਪਿਆਰਿਆਂ ਦੇ ਵਿੱਚੋਂ। ਵੇਖੋ ਬਾਬਾ ਹਰਬੰਸ ਸਿੰਘ ਜੀ, ਜਿਨ੍ਹਾਂ ਨੂੰ ਪੰਥ ਰਤਨ ਦਾ ਵੀ ਖਿਤਾਬ ਮਿਲਿਆ, ਦਿੱਲੀ ਵਾਲੇ ਮਹਾਂਪੁਰਖ, ਉਹ ਰਾਤ ਦੇ ਸਮੇਂ ਸਾਧ ਸੰਗਤ ਜੀ ਆਪਣਾ ਚਿਹਰਾ ਢੱਕ ਕੇ ਲਪੇਟ ਕਰਕੇ, ਅਤੇ ਜਿਹੜੀਆਂ ਉੱਥੇ ਦਿੱਲੀ ਦੇ ਵਿੱਚ ਅਸਥਾਨ ਹੈ ਮਹਾਰਾਜ ਦੇ, ਉੱਥੇ ਲੈਟਰੀਨਾਂ ਸਾਫ਼ ਕਰਦੇ ਹੁੰਦੇ ਸਨ। ਉਹ ਕਿਸੇ ਨੇ ਪੁੱਛ ਵੀ ਲਿਆ, ਪਤਾ ਲੱਗੇ ਤੋਂ ਵੀ ਤੁਸੀਂ ਐਵੇਂ ਮੂੰਹ ਲਪੇਟ ਕੇ ਕਿਉਂ ਜਾਂਦੇ? ਕਹਿੰਦੇ ਮੇਰੇ ਮਨ 'ਚ ਹੁੰਦਾ ਹੈ ਵੀ ਮੈਂ ਸੇਵਾ ਕਰਾਂ, ਪਰ ਜਦੋਂ ਦੀ ਆਹ ਮੁਖਤਿਆਰੀ ਮਿਲੀ ਹੈ, ਪਹਿਲੀ ਤਾਂ ਗੱਲ ਸੇਵਾ ਦਾ ਸਮਾਂ ਨਹੀਂ ਮਿਲਦਾ ਕਈਆਂ ਨੂੰ। ਜੇ ਸੇਵਾ ਦੀ ਭਾਵਨਾ ਜਾਗੇ ਤਾਂ ਜਿਹੜੇ ਚਾਰ ਸਫੇਰੇ ਆ ਭੱਜਣ ਵਾਲੇ ਹੁੰਦੇ ਇਹੀ ਨਹੀਂ ਕਿਸੇ ਪਾਸੇ ਲੱਗਣ ਦਿੰਦੇ ਵੀ ਜਿਹੜੀ ਚੀਜ਼ ਨੂੰ ਅਸੀਂ ਹੱਥ ਲਾਉਂਦੇ ਹਾਂ ਚਾਰ ਜਾਣੇ ਪਹਿਲਾਂ ਹੀ ਭੱਜ ਕੇ ਆ ਜਾਂਦੇ ਜੀ, ਅਸੀਂ ਕਰਦੇ ਹਾਂ ਤੁਸੀਂ ਰਹਿਣ ਦਿਓ। ਕਹਿੰਦੇ ਇਸ ਕਰਕੇ ਸਾਡੀ ਮਨ ਦੀ ਇੱਛਾ ਹੁੰਦੀ ਵੀ ਅਸੀਂ ਵੀ ਸੇਵਾ ਕਰੀਏ ਹੱਥੀਂ, ਅਤੇ ਰਾਤ ਨੂੰ ਫਿਰ ਵੇਖੀਦਾ ਵੀ ਲੋਕ ਸੁੱਤੇ ਹੀ ਹੁੰਦੇ ਆ,
ਉਦੋਂ ਕੋਈ ਗੁਰਮੁਖੀ ਜਾਗਦਾ ਉਦੋਂ ਫਿਰ ਮੂੰਹ ਵਲੇਟ ਕੇ ਆਪਣਾ ਚਿਹਰਾ ਢੱਕ ਕੇ ਫਿਰ ਉਹ ਮਹਾਂਪੁਰਖ ਸਾਧ ਸੰਗਤ ਲੈਟਰੀਨਾਂ ਸਾਫ਼ ਕਰਦੇ ਹੁੰਦੇ ਸਨ। ਇਵੇਂ ਹੋਰ ਥਾਵਾਂ 'ਤੇ ਸੇਵਾ ਕਰਨੀ ਵੀ ਮੈਂ ਗੰਦਗੀ ਸਾਫ਼ ਤਾਂ ਕਰਦਾ ਵੀ ਮੇਰੇ ਮਨ ਦੀ ਗੰਦਗੀ ਵੀ ਮਹਾਰਾਜ ਇੱਦਾਂ ਚੱਕ ਦੇਣ। ਇਸ ਤਰ੍ਹਾਂ ਕਈ ਗੁਰਮੁਖਾਂ ਦੀਆਂ ਗਾਥਾ ਨੇ ਜਿਹੜੇ ਸੰਸਾਰ ਤੋਂ ਓਹਲੇ ਹੋ ਕਰਕੇ ਅਤੇ ਸੇਵਾ ਦੀ ਭਾਵਨਾ ਰੱਖਦੇ ਹਨ। ਨਹੀਂ ਤਾਂ ਹਉਮੈ ਐਸੀ ਹੈ ਵੀ ਆਉਂਦੇ ਨੇ ਕਈ ਵੇਖੀਦਾ ਬਾਹਰੋਂ ਭਾਵਨਾ ਹੁੰਦੀ ਆ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਈਏ, ਪਰ ਨਾਲ ਹੁੰਦੇ ਨੇ ਦੋ ਤਿੰਨ ਅੱਗੇ ਪਿੱਛੇ ਚੱਲਣ ਵਾਲੇ, ਉਹ ਸਾਹਮਣੇ ਆ ਕੇ ਮਣਾ ਬਣ ਕੇ ਖਲੋ ਜਾਂਦਾ, ਨਾਲ ਦੇ ਭੱਜੇ ਜਾਣਗੇ ਪ੍ਰਸ਼ਾਦ ਲਿਆਉਂਦੇ, ਭੱਜ ਕੇ ਲਿਆ ਕੇ ਉਹਨੂੰ ਫੜਾਉਂਦੇ ਆ ਵੀ ਇਹਦੇ ਨਾਲੋਂ ਚੰਗਾ ਕਰਾਈ ਨਾ, ਜੇ ਤੇਰੇ 'ਚ ਗੁਰੂ ਸਾਹਿਬ ਦੇ ਅੱਗੇ ਆਪ ਝੁਕਣ ਦੀ ਤੇਰੀ ਭਾਵਨਾ ਹੀ ਨਹੀਂ, ਜੇ ਤੇਰੇ ਅੰਦਰ ਹਉਮੈ ਹੀ ਹੈ, ਜੇ ਤੇਰੇ 'ਚ ਇਹ ਹੀ ਨਹੀਂ ਹੈ ਵੀ ਮੈਂ ਆਪ ਉੱਥੇ ਪ੍ਰਸ਼ਾਦ ਲਿਆਵਾਂ। ਪਹਿਲੀ ਗੱਲ, ਮਹਾਰਾਜ ਦੀ ਦੇਗ ਮੈਂ ਆਪ ਘਰੋਂ ਹੀ ਬਣਾ ਕੇ ਲੈ ਆਵਾਂ, ਨਹੀਂ ਬਣਾ ਸਕਦੇ ਉਹਦੇ ਲਈ ਫਿਰ ਗੁਰੂ ਘਰਾਂ 'ਚ ਰੱਖਿਆ ਵੀ ਇੱਥੋਂ ਲੈ ਲਓ ਬਣੀ, ਪਰ ਮਰਿਆਦਾ ਹੈ ਘਰੋਂ ਬਣਾ ਕੇ ਲੈ ਕੇ ਆਉਣ ਦੀ। ਉਹ ਜਿਹੜਾ ਨਹੀਂ ਬਣਾ ਸਕਦਾ ਫਿਰ ਗੁਰੂ ਘਰ ਪ੍ਰਬੰਧ ਹੈ ਵੀ ਇੱਥੋਂ ਲੈ ਲਓ। ਕਈ ਇੱਥੋਂ ਵੀ ਆਪ ਨਹੀਂ ਲੈ ਸਕਦੇ, ਉਹ ਵੀ ਚੇਲੇ ਚਾਪਟੇ ਜੇ ਲਿਆਉਣਗੇ ਭੱਜੇ ਆਉਣਗੇ, ਫਿਰ ਸਤਿਗੁਰੂ ਦੀ ਖੁਸ਼ੀ ਲੈ ਲੇਗੇ, ਇੱਦਾਂ ਮਹਾਰਾਜ ਖੁਸ਼ ਹੋ ਜਾਣਗੇ। ਉਹਦਾ ਭਾਵਨਾ ਵੇਖਦੇ ਆ, ਸ਼ਰਧਾ ਵੇਖਦੇ ਆ, ਹਉਮੈ ਦੂਰ ਕਰਨੀ ਪਊ। ਮਹਾਰਾਜ ਕਿਵੇਂ ਦੂਰ ਹੋਵੇ, ਸਾਡੇ ਤਾਂ ਬਹੁਤ ਹੈ। ਕਹਿੰਦੇ ਸੱਜਣ ਸਤਿਗੁਰੂ ਪੁਰਖ ਨਾਲ ਮਿਲ, ਮਹਾਰਾਜ ਸਾਹਿਬ ਜੀ ਗਿਆਨ ਰੂਪੀ ਖੰਡਾ ਲੈ ਕੇ ਤੇਰੇ ਅੰਦਰ ਜਿਹੜਾ ਕਾਮ ਹੈ, ਕ੍ਰੋਧ ਹੈ, ਹਉਮੈ ਹੈ, ਦਵੈਸ਼ ਹੈ, ਈਰਖਾ ਹੈ, ਇਹਨਾਂ ਨੂੰ ਖੰਡੇ ਨਾਲ ਗਿਆਨ ਨਾਲ ਮਾਰ ਕੇ ਬਾਹਰ ਕੱਢ ਦੇਣਗੇ ਤੇਰੇ ਅੰਦਰੋਂ। ਵਿਸ਼ਰਾਮ ਦੇ ਕੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਮੁਖੀਆ ਸੁਹਾਗਣੀ, ਹਰ ਹਾਉ ਦੀਆਂ ਤੁਕਾਂ ਦੇ ਵਿੱਚ ਤਾਂ ਜਿਹੜਾ ਸਿੱਖ ਪੁੱਛ ਰਿਹਾ ਹੈ ਨਾ ਜਗਿਆਸੂ ਵੀ ਨਾਮ ਦਾ ਰਸ ਕਿਵੇਂ ਮਿਲੇ, ਅਤੇ ਅੱਗੋਂ ਮਹਾਂਪੁਰਖ ਦੱਸ ਰਹੇ ਨੇ ਵੀ ਗੁਰਮੁਖਾਂ ਦੀ ਸੰਗਤ ਕਰ, ਫਿਰ ਉਹਨਾਂ ਦੇ ਕੋਲ ਜਾਵੇਂਗਾ, ਜੇ ਬੋਲਣ ਨਾ ਵੀ ਤਾਂ ਡੋਲ ਨਾ ਜਾਵੀਂ। ਫਿਰ ਉਹਨਾਂ ਨੇ ਸੰਖੇਪ ਮਾਤਰ ਕਹਿ ਵੀ ਦਿੱਤਾ ਵੀ ਗੁਰਾਂ ਦੇ ਨਾਲ ਮਿਲ, ਅਤੇ ਫਿਰ ਹੁਣ ਉਹੀ ਗੱਲ ਨੂੰ ਖੋਲ੍ਹ ਕੇ ਦੱਸਦੇ ਹਨ, ਹੋਰ ਵਿਸਥਾਰ ਦੇ ਵਿੱਚ ਦੱਸਦੇ ਨੇ ਵੀ ਗੁਰਮੁਖੀਆ ਸੁਹਾਗਣੀ, ਵੀ ਭਾਈ ਜੋ ਗੁਰਮੁਖੀਆ ਨੇ ਨਾ, ਜਿਹਨਾਂ ਦਾ ਮੁੱਖ ਗੁਰੂ ਵੱਲ ਹੈ, ਮਨਮੁੱਖ ਅਤੇ ਗੁਰਮੁਖ ਦੀ ਪਰਿਭਾਸ਼ਾ ਕੀ ਹੈ? ਕਹਿੰਦੇ ਵੀ ਜਿਹੜਾ ਗੁਰਮੁਖ ਹੈ ਉਹ ਸਨਮੁਖ ਹੈ, ਜਿਹੜਾ ਮਨਮੁੱਖ ਹੈ ਉਹ ਬੇਮੁਖੀਆ ਹੈ। ਗੁਰਮੁਖ ਸਨਮੁਖ ਹੈ ਅਤੇ ਮਨਮੁੱਖ ਬੇਮੁਖੀਆ, ਉਹ ਗੁਰੂ ਤੋਂ ਬੇਮੁੱਖ ਹੈ, ਇਹੀ ਬਸ ਪਰਿਭਾਸ਼ਾ ਹੈ। ਅਤੇ ਜਿਹੜੇ ਗੁਰਮੁਖੀਆ ਨੇ, ਗੁਰਮੁਖ ਸੁਹਾਗਣ ਸੁਹਾਗਣੀ ਸੁਹਾਗਵੰਤੇ ਤਤ ਵਿੰਤੇ ਮਹਾਂਪੁਰਖ ਨਾਮ ਅਭਿਆਸੀ, ਜਿਹੜੇ ਗੁਰੂ ਨੂੰ ਮੁੱਖ ਰੱਖਦੇ ਹਨ, ਕਹਿੰਦੇ ਵੀ ਫਿਰ ਉਹਨਾਂ ਦੇ ਮਨ ਵਿੱਚ ਦਇਆ ਪੈ ਗਈ, ਤਰਸ ਆ ਗਿਆ ਵੀ ਜਿਵੇਂ ਅਸੀਂ ਪ੍ਰਾਪਤੀ ਕਰਨ ਵਾਸਤੇ ਤੜਫ ਰਹੇ ਸੀ ਨਾ, ਜਦੋਂ ਸਾਡੇ ਮਨ ਦੀ ਚਾਹਨਾ ਸੀ ਵੀ ਸਾਨੂੰ ਨਾਮ ਦਾ ਰਸ ਮਿਲੇ, ਸਾਡੇ ਮਨ ਦੀ ਇੱਛਾ ਸੀ ਵੀ ਸਾਨੂੰ ਵਾਹਿਗੁਰੂ ਦਾ ਮਿਲਾਪ ਰਵੇ ਮਿਲੇ, ਜਿਵੇਂ ਅਸੀਂ ਤੜਫਦੇ ਸਨ ਮੇਲ ਤੋਂ ਪਹਿਲਾਂ, ਜਿਵੇਂ ਸਾਡੀ ਹਾਲਤ ਸੀ, ਐਸੀ ਹੀ ਹਾਲਤ ਇਸ ਸਿੱਖ ਦੀ ਹੈ। ਇਹ ਵੇਖ ਕਰਕੇ ਜਿਹੜੇ ਉਹ ਗੁਰਮੁਖ ਨੇ ਸੁਹਾਗ ਪਰਮੇਸ਼ਰ ਦੇ ਪ੍ਰਾਪਤੀ ਦੇ ਆਨੰਦ ਨੂੰ ਮਾਨਣ ਵਾਲੇ, ਤਿੰਨ ਦਇਆ ਪਈ ਮਨ ਆਏ, ਫਿਰ ਉਹਨਾਂ ਦੇ ਮਨ ਵਿੱਚ ਮਹਾਂਪੁਰਖ ਦੱਸਦੇ ਆ ਭਾਈ, ਫਿਰ ਦਇਆ ਆ ਕੇ ਪੈ ਗਈ, ਫਿਰ ਉਹਨਾਂ ਤਰਸ ਖਾਧਾ ਸਾਡੇ ਉੱਤੇ, ਫਿਰ ਉਹਨਾਂ ਨੇ ਸਾਡੇ 'ਤੇ ਰਹਿਮਤ ਕਰਕੇ ਤਰਸ ਖਾ ਕਰਕੇ ਅਤੇ ਸਾਨੂੰ ਫਿਰ ਦੱਸ ਦਿੱਤਾ ਵੀ ਕਿਵੇਂ ਵਾਹਿਗੁਰੂ ਮਿਲੇਗਾ। ਸਤਿਗੁਰ ਵਚਨ ਰਤਨ ਹੈ, ਕਹਿੰਦੇ ਵੀ ਸਾਨੂੰ ਤਾਂ ਫਿਰ ਮਹਾਂਪੁਰਖਾਂ ਨੇ ਦੱਸਿਆ ਵੀ ਸੱਚਾ ਵਚਨ ਇਹ ਹੈ ਵੀ ਸਾਨੂੰ ਸਤਿਗੁਰਾਂ ਦੀ ਕਿਰਪਾ ਨਾਲ ਰਸ ਆਇਆ ਹੈ, ਸਤਿਗੁਰੂ ਸਾਹਿਬ ਦੀ ਕਿਰਪਾ ਨਾਲ ਵਾਹਿਗੁਰੂ ਮਿਲਿਆ ਹੈ। ਫਿਰ ਮਹਾਰਾਜ ਅਸੀਂ ਕੀ ਕਰੀਏ? ਕਹਿੰਦੇ ਸਤਿਗੁਰੂ ਦੀ ਸ਼ਰਨ ਪਾਓ, ਕਿਉਂਕਿ ਸਤਿਗੁਰ ਵਚਨ ਰਤਨ ਹੈ। ਗੁਰੂ ਸਾਹਿਬ ਦਾ ਜਿਹੜਾ ਵਚਨ ਹੈ ਨਾ, ਇਹ ਰਤਨ ਹੈ, ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿੱਤ ਜੜਾਓ। ਜਿਵੇਂ ਹੀਰਿਆਂ ਦੀ ਜੜਤ ਹੁੰਦੀ ਹੈ ਨਾ, ਕੋਈ ਸੋਨੇ ਦਾ ਗਹਿਣਾ ਹੋਵੇ ਉੱਤੇ ਹੀਰਿਆਂ ਦੇ ਜੜਤ ਕੀਤੀ ਹੋਵੇ, ਨਗ ਲੱਗੇ ਹੋਣ, ਕਹਿੰਦੇ ਵੀ ਇਸ ਤੋਂ ਵੀ ਅਮੋਲਕ, ਇਸ ਤੋਂ ਵੀ ਸੋਹਣਾ ਗੁਰੂ ਸਾਹਿਬ ਦਾ ਸ਼ਬਦ ਰੂਪੀ ਰਤਨ ਹੈ। ਜਿਵੇਂ ਉਹ ਰਤਨ ਵੀ ਪ੍ਰਕਾਸ਼ ਕਰਦਾ ਹਨੇਰੇ 'ਚ ਰੱਖਿਆ ਹੋਵੇ, ਤਾਂ ਗੁਰੂ ਸਾਹਿਬ ਦਾ ਸ਼ਬਦ ਐਸਾ ਰਤਨ ਹੈ, ਇਹ ਹਿਰਦੇ ਦੇ ਵਿੱਚ ਚਾਨਣ ਕਰ ਦਿੰਦਾ। ਇਸ ਕਰਕੇ ਗੁਰਾਂ ਦਾ ਜੋ ਰਤਨ ਵਰਗਾ ਬਚਨ ਹੈ,
ਮਹਾਂਪੁਰਖਾਂ ਕਹਿੰਦੇ ਫਿਰ ਦੱਸ ਦਿੱਤਾ ਸਾਨੂੰ ਵੀ ਜਿਹੜਾ ਵੀ ਗੁਰਾਂ ਦੇ ਬਚਨ ਨੂੰ ਮੰਨਦਾ ਹੈ ਸਤ ਕਰਕੇ ਮਹਾਰਾਜ ਸਾਹਿਬ ਦੇ ਬਚਨ ਅਨੁਸਾਰ ਚੱਲਦਾ ਏ ਸੋ ਹਰ ਰਸ ਖਾਏ ਉਹ ਹਰੀ ਵਾਹਿਗੁਰੂ ਦਾ ਜੋ ਰਸ ਆਨੰਦ ਹੈ ਉਹਨੂੰ ਖਾਏ ਖਾ ਲੈਂਦਾ ਭਾਵ ਉਹ ਰਸ ਮਾਣਦਾ ਉਹਨੂੰ ਵਾਹਿਗੁਰੂ ਦੇ ਨਾਮ ਜਪਣ ਦਾ ਆਨੰਦ ਆ ਗਿਆ ਉਹਨੂੰ ਵਾਹਿਗੁਰੂ ਦੇ ਮਿਲਾਪ ਦਾ ਰਸ ਫਿਰ ਆਉਂਦਾ ਜੋ ਗੁਰੂ ਦੇ ਸ਼ਬਦ ਨੂੰ ਮੰਨਦਾ ਏ ਵੱਡ ਭਾਗੀ ਵੱਡ ਜਾਣੀ ਹੈ ਮਹਾਰਾਜ ਸਾਹਿਬ ਕਹਿੰਦੇ ਉਹ ਪੁਰਖ ਵੱਡ ਭਾਗੀ ਹਨ ਕਿੰਨੇ ਕੁ ਵੱਡ ਭਾਗੀ ਕਿਉਂਕਿ ਜਿਹਨਾਂ ਕੋਲ ਮਹਾਰਾਜ ਕੋਠੀ ਕਾਰ ਹੋਵੇ ਅੱਜ ਕੱਲ੍ਹ ਉਹਨੂੰ ਵੀ ਕਹਿ ਦਿੰਦੇ ਵੀ ਇਹਦੇ ਭਾਗ ਬੜੇ ਆ ਵੀ ਐਸ਼ ਕਰਦਾ ਕਹਿੰਦੇ ਨਹੀਂ ਉਹ ਵੱਡ ਭਾਗੀ ਨਹੀਂ ਉਹ ਵੱਡ ਭਾਗੀ ਜਿਹੜੇ ਨੇ ਸਾਰਿਆਂ ਤੋਂ ਵੱਡ ਵੱਡੇ ਵੱਡ ਭਾਗਾਂ ਵਾਲੇ ਜਾਣੇ ਜਾਂਦੇ ਹਨ ਇਹ ਤਾਂ ਕਾਹਦਾ ਭਾਗ ਹੈ ਮਾਇਆ ਦਾ ਇਹ ਤਾਂ ਆਈ ਗਈ ਪਤਾ ਨਹੀਂ ਲੱਗਦਾ ਕਦੋਂ ਆ ਜਾਣੀ ਕਦੋਂ ਚਲੇ ਜਾਣੀ ਹੈ ਸਤਿਗੁਰੂ ਸਾਹਿਬ ਕਹਿੰਦੇ ਸੇ ਵੱਡ ਭਾਗੀ ਵੱਡ ਜਾਣੀ ਹੈ ਉਹ ਵੱਡਿਆਂ ਭਾਗਾਂ ਵਾਲੇ ਨੇ ਵੱਡਿਆਂ ਤੋਂ ਵੀ ਵੱਡੇ ਜਾਣੀਏ ਜਾਣੇ ਜਾਂਦੇ ਹਨ ਕੋਈ ਅਹੁਦਾ ਕੋਈ ਮਾਇਆ ਕੋਈ ਗੁਣ ਕੋਈ ਉਹਨਾਂ ਗੁਰਮੁਖਾਂ ਦੀ ਬਰਾਬਰੀ ਨਹੀਂ ਕਰ ਸਕਦਾ ਜਿਨ੍ਹਾਂ ਨੇ ਗੁਰਾਂ ਦੇ ਭਾਏ ਅਨੁਸਾਰੀ ਚੱਲ ਕਰਕੇ ਹਰੀ ਵਾਹਿਗੁਰੂ ਦੇ ਨਾਮ ਰਸ ਨੂੰ ਖਾਧਾ ਭਾਵ ਕੇ ਨਾਮ ਦਾ ਆਨੰਦ ਮਾਣਿਆ ਉਹਨਾਂ ਦੇ ਬਰਾਬਰ ਦੇ ਕਿਸੇ ਦੇ ਸਾਥ ਸੰਗਤ ਵੱਡੇ ਭਾਗ ਨਹੀਂ ਹਨ ਹਰ ਰਸ ਬਾਣ ਤਿਣ ਸਬਤ ਹੈ ਤੇ ਜੇ ਸਿੱਖ ਆਖੇ ਮਹਾਰਾਜ ਇਹ ਜੋ ਨਾਮ ਦਾ ਰਸ ਹੈ ਇਹ ਕਿੱਥੇ ਕਿੱਥੇ ਹੈ ਤਾਂ ਸਤਿਗੁਰੂ ਜੀ ਕਹਿੰਦੇ ਵੀ ਇਹੋ ਜਿਹੜਾ ਰਸ ਹੈ ਨਾ ਇਹੋ ਹਰ ਰਸ ਵਾਣ ਤਿਣ ਸਬਤ ਹੈ ਇਹ ਹਰੀ ਦਾ ਜੋ ਨਾਮ ਰੂਪੀ ਰਸ ਆਨੰਦ ਹੈ ਇਹ ਵਾਣ ਜੰਗਲ ਆਦਿਕ ਦੇ ਰੁੱਖਾਂ ਦੇ ਵਿੱਚ ਅਤੇ ਫਿਰ ਤਿਣ ਘਾਹ ਆਦਿਕ ਸਬਤ ਹੈ ਸਾਰਿਆਂ ਦੇ ਵਿੱਚ ਵਾਹਿਗੁਰੂ ਦਾ ਨਾਮ ਰਸ ਵਸਿਆ ਇਹ ਆਨੰਦ ਸਭ ਥਾਵਾਂ 'ਤੇ ਹੈ ਜਿਸ ਪ੍ਰਕਾਰ ਦੇ ਨਾਲ ਸਤਿ ਸੰਗਤ ਜੀ ਜੋ ਕ੍ਰਿਸ਼ਨ ਜੀ ਨੇ ਕਿਹਾ ਹੈ ਵੀ ਹਿਰਦੇ ਦੇ ਵਿੱਚ ਵਾਲ ਦੇ ਨਾਲੋਂ ਵੀ ਬਰੀਕ ਸੁਰਾਖ ਹੁੰਦਾ ਹੈ ਉੱਥੋਂ ਕਹਿੰਦੇ ਵੀ ਸਾਨੂੰ ਕਰੋੜਾਂ ਹੀ ਸੂਰਜਾਂ ਦੇ ਪ੍ਰਕਾਸ਼ ਜਿੰਨਾ ਉੱਥੋਂ ਝਲਕਾਰਾ ਵਾਹਿਗੁਰੂ ਦਾ ਦਿਖਦਾ ਹੈ ਵੀ ਉੱਥੇ ਕਹਿੰਦੇ ਵੀ ਇਹ ਹੁੰਦਾ ਹੈ ਰਸ ਪਰ ਸਤਿਗੁਰੂ ਜੀ ਕਹਿੰਦੇ ਨਹੀਂ ਭਾਈ ਇਹ ਇਕੱਲਾ ਹਿਰਦੇ ਦੇ ਵਿੱਚ ਨਹੀਂ ਵਾਹਿਗੁਰੂ ਜੋ ਹੈ ਉਹ ਤਾਂ ਸਭ ਕੱਖ ਕਾਣ ਦੇ ਵਿੱਚ ਇੱਥੇ ਰੁੱਖ ਅਤੇ ਘਾਹ ਦਾ ਭਾਵ ਇਹ ਹੈ ਵੀ ਸੂਖਮ ਤੋਂ ਸੂਖਮ ਵਸਤੂ ਵਿੱਚ ਮਾਲਕ ਹੈ ਅਤੇ ਅਸਥੂਲ ਤੋਂ ਅਸਥੂਲ ਚੀਜ਼ ਵਿੱਚ ਵਾਹਿਗੁਰੂ ਹੈ ਛੋਟੀ ਤੋਂ ਛੋਟੀ ਜਿਹੜੀ ਨੰਗੀਆਂ ਅੱਖਾਂ ਦੇ ਨਾਲ ਅਣਦਿਖਦੀ ਹੈ ਭਾਵ ਉਹਦੇ ਅੱਗੇ ਵੇਖਣ ਨੂੰ ਵੀ ਸ਼ੀਸ਼ਾ ਰੱਖਣਾ ਪੈਂਦਾ ਵੱਡੀਆਂ ਵੱਡੀਆਂ ਦੂਰਬੀਨਾਂ ਲੈਣੀਆਂ ਪੈਂਦੀਆਂ ਨੇ ਇੰਨੇ ਸੂਖਮ ਤੋਂ ਸੂਖਮ ਜੀਵ ਹਨ ਉਹਨਾਂ ਸੂਖਮ ਤੋਂ ਸੂਖਮ ਜੀਵਾਂ ਤੋਂ ਲੈ ਕਰਕੇ ਅਤੇ ਵੱਡੇ ਤੋਂ ਵੱਡੇ ਜਿਹੜੇ ਜੀਵ ਹਨ ਇਹ ਉਹਨਾਂ ਸਾਰਿਆਂ ਦੇ ਵਿੱਚ ਹਰੀ ਵਾਹਿਗੁਰੂ ਆਨੰਦ ਰਸ ਰੂਪ ਹੋ ਕੇ ਸਮਾ ਰਿਹਾ ਹੈ ਮਹਾਰਾਜ ਕਹਿੰਦੇ ਆਨੰਦ ਤਾਂ ਸਭ ਥਾਵਾਂ 'ਤੇ ਹੀ ਹੈ ਵਾਹਿਗੁਰੂ ਤਾਂ ਸਾਰਿਆਂ 'ਚ ਰਸ ਰੂਪ ਹੋ ਕੇ ਵਸਿਆ ਪਰ ਜਿਹੜੇ ਮਾੜੇ ਭਾਗ ਜਿਨ੍ਹਾਂ ਦੇ ਜਿਹੜੇ ਚੰਗੇ ਭਾਗਾਂ ਤੋਂ ਨਿਸ਼ਕਾਮ ਕਰਮਾਂ ਤੋਂ ਹੀਣੇ ਖਾਲੀ ਨੇ ਨਹੀਂ ਖਾਏ ਉਹ ਨਹੀਂ ਖਾਂਦੇ ਉਹ ਨਹੀਂ ਨਾਮ ਦਾ ਰਸ ਨਾਮ ਦਾ ਆਨੰਦ ਮਾਣਦੇ ਸਤਿਗੁਰ ਪੱਲੇ ਨਾ ਪਵੇ ਉਹਦਾ ਕਾਰਨ ਇਹ ਹੈ ਵੀ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਇਹ ਨਾਮ ਰਸ ਪੱਲੇ ਨਹੀਂ ਪੈਂਦਾ ਭਾਵੇਂ ਕਿ ਵਣ ਤ੍ਰਿਣ ਸਭ ਥਾਵਾਂ 'ਤੇ ਘਾਹ ਫੂਸ ਦਰਖਤ ਛੋਟੇ ਵੱਡੇ ਹਰ ਇੱਕ ਵਸਤੂ ਵਿੱਚ ਵਾਹਿਗੁਰੂ ਆਪ ਹੈ ਵਾਹਿਗੁਰੂ ਦਾ ਰਸ ਵਾਹਿਗੁਰੂ ਦਾ ਆਨੰਦ ਸਮਾਇਆ ਏ ਪਰ ਸਭ ਥਾਵਾਂ ਦੇ ਵਸਣ ਦੇ ਬਾਵਜੂਦ ਵੀ ਬਿਨ ਸਤਿਗੁਰ ਪੱਲੇ ਨਾ ਪਵੇ ਸਤਿਗੁਰੂ ਸਾਹਿਬ ਦੀ ਸ਼ਰਨ ਆਏ ਤੋਂ ਬਗੈਰ ਉਹ ਜੀਵ ਦੇ ਪੱਲੇ ਨਹੀਂ ਪੈਂਦਾ ਪੱਲੇ ਪੈਣ ਤੋਂ ਭਾਵ ਵੀ ਉਹਨੂੰ ਪ੍ਰਾਪਤ ਨਹੀਂ ਹੁੰਦਾ ਅਤੇ ਹਿਰਦੇ ਰੂਪੀ ਪੱਲੇ ਦੇ ਵਿੱਚ ਉਹ ਨਾਮ ਰੂਪੀ ਰਸ ਨਹੀਂ ਵਸਦਾ ਬਿਨਾਂ ਸਤਿਗੁਰਾਂ ਮਨਮੁਖ ਰਹੇ ਬਿਰਲਾਏ ਵੇਖੋ ਵੀ ਗੁਰਾਂ ਦੀ ਸ਼ਰਨ ਆਏ ਤੋਂ ਬਗੈਰ ਮਨਮੁਖ ਥੋੜ੍ਹਾ ਬਿਰਲਾਪ ਕਰ ਰਹੇ ਹਾਰ ਪੌਰਾ ਮਚਾ ਦਿੰਦੇ ਤੜਫਦੇ ਪਏ ਆ ਪਰ ਉਹਨਾਂ ਨੂੰ ਆਨੰਦ ਨਹੀਂ ਕਦੀ ਆਇਆ ਬੜੇ ਰਸ ਕਹਿੰਦੇ ਮਾਣੇ ਆ ਅਨੇਕਾਂ ਹੀ ਰਸ ਭੋਗਦੇ ਨੇ ਪਰ ਆਨੰਦ ਨਹੀਂ ਆਉਂਦਾ ਕਿਉਂਕਿ ਸਤਿਗੁਰੂ ਦੀ ਸ਼ਰਨ ਨਹੀਂ ਆਏ ਮਨ ਕਰਕੇ ਨਹੀਂ ਆਏ ਸਰੀਰ ਕਰਕੇ ਆ ਕੇ ਝੁੱਕ ਵੀ ਜਾਂਦੇ ਆ ਮੱਥਾ ਟੇਕ ਜਾਂਦੇ ਆ ਮਹਾਰਾਜ ਸਾਹਿਬ ਨੂੰ ਵੀ ਲੋਕ ਆਖਣ ਵੀ ਇਹ ਵੀ ਗੁਰੂ ਘਰ ਜਾਂਦਾ ਹੈ ਕਈ ਤਾਂ ਇਸ ਤਰ੍ਹਾਂ ਦਾ ਹੀ ਭਾਵ ਰੱਖ ਕੇ ਬਿਲਕੁਲ ਆਉਂਦੇ ਆ
ਜਿਵੇਂ ਲੀਡਰ ਲੋਕ ਉਹਨਾਂ ਦਾ ਹੁੰਦਾ ਨਾ ਜਦੋਂ ਆਉਂਦੀਆਂ ਵੋਟਾਂ ਬਹੁਤ ਥਾਵਾਂ 'ਤੇ ਧਰਮ ਸਥਾਨਾਂ 'ਤੇ ਜਾਂਦੇ, ਕਦੀ ਗੁਰਦੁਆਰੇ, ਕਦੀ ਮਸੀਤੇ, ਕਦੀ ਮੰਦਰ, ਵੀ ਉਹ ਲੋਕਾਂ ਨੂੰ ਲੱਗੇ ਵੀ ਇਹ ਸਾਡੇ ਅਸਥਾਨ 'ਤੇ ਆਉਂਦਾ ਹੈ। ਸੋ ਇਸ ਤਰ੍ਹਾਂ ਦਾ ਇੱਕ ਵਿਖਾਵਾ ਹੁੰਦਾ, ਇਹ ਮਨਮੁਖਤਾ ਹੀ ਹੈ। ਅਤੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਮਨੋਂ ਨਹੀਂ ਆਉਂਦਾ ਨਾ, ਤਨੋਂ ਮਨੋਂ ਨਹੀਂ ਆਉਂਦਾ ਗੁਰੂ ਸਾਹਿਬ ਦੀ ਸ਼ਰਨ, ਉਹਨੂੰ ਨਾਮ ਰਸ ਨਹੀਂ ਪੱਲੇ ਪੈਂਦਾ। ਵੇਖੋ ਮਨਮੁਖ ਕਿੰਨਾ ਬਿਰਲਾਪ ਕਰ ਰਹੇ ਨੇ, ਹਾਏ ਪੌਰਾ ਮਚਾਉਂਦੇ ਤੜਫ ਰਹੇ ਨੇ, ਲੇਲਣੀਆਂ ਕੱਢ ਰਹੇ ਹਨ, ਪਰ ਕਦੀ ਆਨੰਦ ਨਹੀਂ ਉਹਨਾਂ ਨੂੰ ਮਿਲਿਆ। ਸਤਿਗੁਰ ਆਗੇ ਨਾ ਨਿਵਹੇ, ਕਿਉਂਕਿ ਉਹ ਸਤਿਗੁਰਾਂ ਅੱਗੇ ਨਿਭਦੇ ਨਹੀਂ, ਝੁਕਦੇ ਨਹੀਂ ਹੈ। ਜੇ ਕੋਈ ਆਖੇ ਜੀ ਮੈਂ ਤਾਂ ਮੱਥਾ ਟੇਕਿਆ, ਇੱਥੇ ਨਿਵਣ ਦਾ ਭਾਵ ਇਕੱਲਾ ਸਰੀਰ ਚੁਕਾਉਣਾ ਨਹੀਂ, ਨਿਵਣਾ ਹੁੰਦਾ ਵੀ ਜੋ ਗੁਰਾਂ ਨੇ ਕਹਿ ਤਾ ਬਸ ਉਹੀ ਠੀਕ ਹੈ। ਜਿਹੜਾ ਆਪਣੀ ਵੀ ਹਉਮੈ ਲਈ ਫਿਰਨੀ ਵੀ ਮੈਂ ਜੋ ਕਹਿ ਰਿਹਾ ਠੀਕ ਹੈ, ਨਹੀਂ ਸਤਿਗੁਰਾਂ ਅੱਗੇ ਨਿਵੀ ਜਾਓ। ਮਹਾਰਾਜ ਜੋ ਤੁਸੀਂ ਕਹਿੰਦੇ ਹੱਥ ਹੀ ਜੋੜ ਲਓ, ਤੁਹਾਡਾ ਹੀ ਵਚਨ ਮਹਾਰਾਜ ਸਾਦਾ ਦੇ ਮੰਨਾਂਗੇ। ਪਰ ਉਹ ਮਨਮੁਖ ਸਤਿਗੁਰਾਂ ਦੇ ਅੱਗੇ ਨਿਭਦੇ ਨਹੀਂ ਹਨ, ਝੁਕਦੇ ਨਹੀਂ ਮਹਾਰਾਜ ਸਾਹਿਬ ਜੀ ਦੇ ਅੱਗੇ। ਅੰਤਰ ਕ੍ਰੋਧ ਬਲਾਏ, ਪਾਤਸ਼ਾਹ ਕਹਿੰਦੇ ਉਹਨਾਂ ਦੇ ਅੰਦਰ ਕ੍ਰੋਧ ਰੂਪੀ ਬਲਾਏ ਬਲਾ ਚੰਬੜੀ ਹੋਈ, ਜਿਵੇਂ ਜੰਗਲ ਬੇਲਿਆਂ ਦੇ ਵਿੱਚ ਉਜਾੜ ਦੇ ਵਿੱਚ ਸਾਧ ਸੰਗਤ ਹੋ ਰਹੀ ਆ, ਜਿਹੜੇ ਚੀਤੇ ਆਦਿਕ ਜਾਂ ਹੋਰ ਸੱਪ ਸ਼ੇਰ ਆਦਿਕ ਇਹ ਬਲਾਵਾਂ ਹੀ ਹੁੰਦੀਆਂ ਨੇ ਨਾ, ਬੰਦਾ ਡਰਦਾ ਹੀ ਹੈ ਨਾ ਇਹਨਾਂ ਤੋਂ। ਇਸੇ ਤਰ੍ਹਾਂ ਉਹਨਾਂ ਦੇ ਅੰਦਰ ਕ੍ਰੋਧ ਰੂਪੀ ਬਲਾਏ ਬਲਾ ਚੜੇਲ ਚੰਬੜੀ ਹੋਈ ਆ, ਅੰਦਰ ਕ੍ਰੋਧ ਹੀ ਆ, ਗੁੱਸਾ ਹੀ ਆ, ਹਰ ਵੇਲੇ ਬਸ ਕਚੀਜੀਆਂ ਲੈਂਦੇ ਨੇ, ਦੰਦ ਪੀਚਦੇ ਰਹਿੰਦੇ ਹਨ, ਅਤੇ ਕੋਈ ਥੋੜ੍ਹੀ ਜਿਹੀ ਗੱਲ ਅਨੁਕੂਲ ਨਾ ਹੋਵੇ ਝਾਟੀ ਝਗੜਾ ਪਾ ਕੇ ਬਹਿ ਜਾਂਦੇ ਹਨ ਵੀ ਆ ਮੇਰੀ ਅਨੁਕੂਲ ਗੱਲ ਕਿਉਂ ਨਹੀਂ ਹੋਈ। ਇਵੇਂ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਮਨਮੁਖ ਸਤਿਗੁਰਾਂ ਅੱਗੇ ਨਹੀਂ ਝੁਕਦੇ, ਉਹਨਾਂ ਦੇ ਅੰਦਰ ਕ੍ਰੋਧ ਰੂਪੀ ਬਲਾ ਹੈ, ਕ੍ਰੋਧ ਰੂਪੀ ਉਹਨਾਂ ਦੇ ਅੰਦਰ ਜਿਹੜੀ ਚੜੇਲ ਹੈ ਨਾ ਉਹ ਬੈਠੀ ਹੋਈ ਆ, ਉਹ ਚੜੇਲ ਉਹਨਾਂ ਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੀ। ਹਰ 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 ਰਸ ਆਪ ਹੈ, ਇਹ ਮਹਾਰਾਜ ਤੁਸੀਂ ਕਿਹਾ ਹੈ ਵੀ ਵਣ ਤਿੰਨ ਦੇ ਵਿੱਚ ਸਭ ਥਾਵਾਂ 'ਤੇ ਉਹ ਹਰੀ ਆਪ ਹੈ, ਉਹ ਰਸ ਉਹਦਾ ਮੌਜੂਦ ਹੈ, ਉਹ ਦੱਸੋ ਵੀ ਕਿਵੇਂ ਆ। ਤਾਂ ਸਤਿਗੁਰੂ ਜੀ ਕਹਿੰਦੇ ਹਰ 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 ਰਸ ਆਪ ਹੈ ਭਾਈ, ਜੋ ਹਰ ਹਰੇਕ ਨੂੰ ਹਰਿਆਂ ਭਰਿਆਂ ਕਰਨ ਵਾਲਾ, ਜੋ ਹਰੀ ਹਰ ਥਾਂ ਦੇ ਉੱਤੇ ਵਸਿਆ ਹੋਇਆ ਹੈ, ਉਹ ਹਰੀ ਆਪ ਹੀ ਰਸ ਰੂਪ ਹੈ, ਆਪ ਹੀ ਆਨੰਦ ਰੂਪ ਹੈ, ਅਤੇ ਆਪ ਹੈ, ਆਪ ਹੀ ਸਭ ਥਾਵਾਂ 'ਤੇ ਵਿਆਪਕ ਹੈ, ਜਾਂ ਹਰੀ ਪਰਮੇਸ਼ੁਰ ਆਪ ਹੀ ਹਰ ਤੋਂ ਭਾਵ ਹੈ, ਸੱਚਾ ਹੈ, ਸਤ ਸਰੂਪ ਹੈ, ਅਤੇ ਆਪ ਹੀ ਸਤ ਸਰੂਪ ਹੋਣ ਕਰਕੇ ਹਰ ਹਰੀ ਜਿਹੜਾ ਹੈ ਉਹ ਸਾਰਿਆਂ ਦੀ ਕਲਿਆਣ ਕਰਨ ਵਾਲਾ ਹਰੀ ਆਨੰਦ ਰੂਪੀ ਰਸ ਵਿਆਪਕ ਹੋ ਰਿਹਾ ਹੈ ਆਪੇ ਸਭ ਥਾਵਾਂ 'ਤੇ। ਆਪੇ ਹਰ ਰਸ ਹੋਏ, ਅਤੇ ਜਿਹੜਾ ਫਿਰ ਵਿਆਪਕ ਵੀ ਆਪ ਹੀ ਆ ਸਭ ਅੰਦਰ, ਅਤੇ ਜੋ ਆਨੰਦ ਰੂਪ ਹੈ, ਰਸ ਰੂਪ ਹੈ, ਉਹ ਵੀ ਹਰੀ ਵਾਹਿਗੁਰੂ ਆਪ ਹੀ ਹੋ ਰਿਹਾ ਹੈ। ਭਾਵ ਜਾਂ ਜੋ ਸਿੱਖਾਂ ਦੇ ਜਗਿਆਸੂਆਂ ਦੇ ਹਿਰਦੇ 'ਚ ਆਨੰਦ ਦੇਣ ਵਾਲਾ ਹੈ, ਉਹ ਆਨੰਦ ਰੂਪ ਵੀ ਪਰਮੇਸ਼ੁਰ ਆਪ ਹੈ, ਆਨੰਦ ਨੂੰ ਦੇਣ ਵਾਲਾ ਵੀ ਆਪ ਹੀ ਹੈ, ਅਤੇ ਆਨੰਦ ਰੂਪ ਵੀ ਆਪ ਹੈ। ਤਿੰਨੇ ਵਚਨ ਆ ਗਏ ਵੀ ਉਹ ਰਸ ਰੂਪੀ ਵੀ ਵਾਹਿਗੁਰੂ ਆਪ ਵਿਆਪਕ ਹੈ, ਸਿੱਖਾਂ ਦੇ ਅੰਦਰ ਜੋ ਰਸ ਪ੍ਰਗਟ ਹੁੰਦਾ ਉਹ ਵੀ ਵਾਹਿਗੁਰੂ ਆਪ ਹੈ, ਅਤੇ ਇਸ ਰਸ ਨੂੰ ਦੇਣ ਵਾਲਾ, ਆਨੰਦ ਨੂੰ ਦੇਣ ਵਾਲਾ ਵੀ ਵਾਹਿਗੁਰੂ ਆਪ ਹੀ ਹੈ। ਆਪ ਦਇਆ ਕਰ ਦੇਵ ਸੀ, ਆਪ ਦਇਆ ਕਰ ਦੇਵ ਸੀ, ਆਪ ਹੀ ਦਇਆ ਕਰਕੇ ਵਾਹਿਗੁਰੂ ਗੁਰਾਂ ਦੇ ਰਾਹੀਂ ਸਿੱਖਾਂ ਨੂੰ ਨਾਮ ਦਾ ਰਸ ਆਨੰਦ ਦੇਵ ਸੀ ਦਿੰਦਾ ਬਖਸ਼ਦਾ ਏ। ਗੁਰਮੁਖ ਅੰਮ੍ਰਿਤ ਚੋਏ, ਜਿਹੜੇ ਗੁਰਮੁਖ ਹਨ ਉਹਨਾਂ ਦੇ ਸਾਧ ਸੰਗਤ ਮੁਖ ਦੇ ਵਿੱਚ ਅੰਮ੍ਰਿਤ ਦੀ ਬੂੰਦ ਚੋਏ ਚੁਆ ਦਿੰਦੇ ਨੇ ਮਹਾਰਾਜ, ਇੱਕ ਬੂੰਦ ਦੀ ਗੱਲ ਹੈ ਬਸ, ਬਾਕੀ ਤਾਂ ਖੂਹ ਅੰਦਰ ਹੀ ਭਰਿਆ ਹੈ, ਅੰਦਰ ਖੂਹ ਹਟਾ, ਉਹ ਅੰਦਰ ਖੂਹ ਹੈ ਨਾਮ ਦਾ, ਇੱਕ ਬੂੰਦ ਪਾਉਂਦੇ ਨੇ ਫਿਰ ਉਹ ਆਪਣੇ ਆਪ ਹੀ ਅੰਦਰੋਂ ਅੰਮ੍ਰਿਤ ਚੱਲ ਪੈਂਦਾ। ਜਿਵੇਂ ਜੋਗੀ ਜਿਹੜੇ ਹਨ ਉਹਨਾਂ ਨੂੰ ਸਾਧ ਸੰਗਤ ਦਸਮ ਦੁਆਰ ਦੇ ਵਿੱਚੋਂ ਉਹ ਜਦੋਂ ਬੂੰਦ ਡਿੱਗਦੀ ਹੈ ਹਿਰਦੇ ਕਮਲ ਦੁਆਰਾ ਉਹਦਾ ਰਸ ਲੈਂਦੇ ਨੇ, ਫਿਰ ਉਹ ਖੁਸ਼ ਹੁੰਦੇ ਨੇ ਵੀ ਸਾਡੀ ਮਿਹਨਤ ਸਫਲੀ ਹੈ। ਇਸੇ ਤਰ੍ਹਾਂ ਜੋ ਪਪੀਹਾ ਹੈ, ਪਾਣੀ ਤਾਂ ਭਾਵੇਂ ਕਿੰਨਾ ਹੈ ਵੇਖੋ ਧਰਤੀ ਦੇ ਵਿੱਚ, ਪਰ ਇੱਕ ਬੂੰਦ ਜਿਹੜੀ ਬੱਦਲ ਦੇ ਰਾਹੀਂ ਉਹਦੇ ਮੂੰਹ ਵਿੱਚ ਪੈਂਦੀ ਹੈ, ਉਹ ਲੈਂਦਿਆਂ ਸਾਰ ਹੀ ਉਹ ਤ੍ਰਿਪਤ ਹੋ ਜਾਂਦਾ ਹੈ। ਇਵੇਂ ਜਦੋਂ ਸਤਿਗੁਰੂ ਮਹਾਰਾਜ ਦੇ ਰਾਹੀਂ, ਗੁਰਾਂ ਦੇ ਰਾਹੀਂ, ਵਾਹਿਗੁਰੂ ਸਿੱਖ ਦੇ ਮੁੱਖ ਦੇ ਵਿੱਚ ਨਾਮ ਅੰਮ੍ਰਿਤ ਦੀ ਬੂੰਦ ਚੁਆ ਦਿੰਦੇ ਹਨ, ਨਾਮ ਮਹਾਰਾਜ ਸਾਹਿਬ ਜੀ ਬਖਸ਼ ਦਿੰਦੇ ਹਨ, ਤਾਂ ਉਸ ਵੇਲੇ ਸਿੱਖ ਨਿਹਾਲ ਨਿਹਾਲ ਹੋ ਜਾਂਦਾ ਹੈ,
ਇੱਕ ਅੰਮ੍ਰਿਤ ਦੀ ਬੂੰਦ ਦੁਆਰਾ ਸਭ ਮਨ ਤਨ ਹਰਿਆ ਤਨ ਮਨ ਸਭ ਤਨ ਮਨ ਹਰਿਆ ਹੋਇਆ ਸਭ ਤਨ ਮਨ ਹਰਿਆ ਹੋਇਆ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇੱਕ ਬੂੰਦ ਕਰਕੇ ਉਹਨਾਂ ਦਾ ਤਨ ਵੀ ਰੋਮ ਰੋਮ ਕਰਕੇ ਉਹਨਾਂ ਦਾ ਮਨ ਵੀ ਜਿਹੜਾ ਹੈ ਵਿਸ਼ੇ ਵਾਸ਼ਨਾ ਨੂੰ ਤਿਆਗ ਕਰਕੇ ਹਰਿਆ ਹੋ ਗਿਆ ਹੈ। ਹਰੇ ਹੋਣ ਤੋਂ ਭਾਵ ਹੈ ਆਨੰਦ ਵਿੱਚ ਆ ਗਿਆ ਏ, ਵਾਹਿਗੁਰੂ ਦੇ ਸਿਮਰਨ ਵਿੱਚ ਜੁੜ ਗਿਆ। ਜਦੋਂ ਇੱਕ ਅੰਮ੍ਰਿਤ ਦੀ ਬੂੰਦ ਨਾਮ ਰਸ ਦੀ ਬੂੰਦ ਗੁਰਾਂ ਨੇ ਪਾ ਦਿੱਤੀ, ਜਦੋਂ ਗੁਰਾਂ ਨੇ ਨਾਮ ਚਲਾ ਦਿੱਤਾ ਫਿਰ ਕਹਿੰਦੇ ਨਾਮ ਐਸਾ ਚੱਲਦਾ ਏ ਵੀ ਮਨ ਤਨ ਵੀ ਹਰਿਆਵਲਤਾ ਦੇ ਵਿੱਚ ਆ ਗਿਆ। ਨਾਨਕ ਹਰ ਵਸਿਆ ਮਨ ਸੋਏ, ਨਾਨਕ ਹਰ ਵਸਿਆ ਮਨ ਸੋਏ, ਗੁਰੂ ਨਾਨਕ ਸਾਹਿਬ ਚੌਥੇ ਸਰੂਪ ਕਹਿੰਦੇ ਨੇ। ਫਿਰ ਉਹ ਹਰੀ ਪਰਮੇਸ਼ਰ ਜੋ ਹੈ ਉਹ ਮਨ ਵਿੱਚ ਵਸ ਜਾਂਦਾ ਹੈ, ਹਰੀ ਆਪ ਉਹਨਾਂ ਦੇ ਮਨ ਵਿੱਚ ਵਸਿਆ, ਮਨ ਵਿੱਚ ਪ੍ਰਗਟ ਹੋ ਗਿਆ। ਜਿਨ੍ਹਾਂ ਦੇ ਮੁੱਖ ਵਿੱਚ ਮਹਾਰਾਜ ਨੇ ਇੱਕ ਬੂੰਦ ਕਿਹੜੀ ਪਾਈ ਆ, ਆਹ ਬੂੰਦ ਜਿਨ੍ਹਾਂ ਦੇ ਮੁੱਖ ਵਿੱਚ ਪਾਤੀ, ਕਹੋ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਆਪ ਵੀ ਮਹਾਰਾਜ ਕਹਿੰਦੇ ਵਾਹਿਗੁਰੂ ਰਸ ਰੂਪ ਹੈ, ਆਪ ਵੀ ਵਾਹਿਗੁਰੂ ਰਸ ਨੂੰ ਦੇਣ ਵਾਲਾ ਹੈ, ਆਪ ਵੀ ਵਾਹਿਗੁਰੂ ਰਸ ਨੂੰ ਮਾਨਣ ਵਾਲਾ ਹੈ, ਭਾਵ ਕਿ ਪਰਮੇਸ਼ਰ ਵੀ ਆਪ ਹੈ, ਗੁਰੂ ਵੀ ਆਪ ਹੈ ਅਤੇ ਸਿੱਖ ਵੀ ਆਪ ਹੋ ਰਿਹਾ, ਨਾਮੀ ਵੀ ਆਪ ਹੈ ਅਤੇ ਆਪਣਾ ਨਾਮ ਵੀ ਆਪ ਹੀ ਹੈ ਅਤੇ ਨਾਮ ਜਪਾਉਣ ਵਾਲਾ ਵੀ ਆਪ ਹੋ ਰਿਹਾ ਹੈ। ਸੋ ਸਭ ਰਸਾਂ ਵਿੱਚੋਂ ਸ਼੍ਰੋਣੀ ਰਸ ਮਹਾਰਾਜ ਨੇ ਨਾਮ ਕਿਹਾ ਹੈ, ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਵੀ ਰਸ ਬੜੇ ਨੇ ਚਸਕੇ ਬੜੇ ਨੇ ਦੁਨੀਆਂ ਵਿੱਚ, ਪਰ ਵਾਹਿਗੁਰੂ ਦਾ ਨਾਮ ਰੂਪੀ ਰਸ ਅਤਿਅੰਤ ਹੀ ਭਲਾ, ਕਿਉਂਕਿ ਇਹ ਜੰਮਣ ਮਰਨ ਅਤੇ ਦੁੱਖਾਂ ਤੋਂ ਰਹਿਤ ਕਰ ਦਿੰਦਾ ਹੈ। ਜਿਨ੍ਹਾਂ ਨੂੰ ਵਾਹਿਗੁਰੂ ਨੇ ਇਹ ਨਾਮ ਅੰਮ੍ਰਿਤ ਬਖਸ਼ਤਾ ਉਹ ਤਨ ਮਨ ਕਰਕੇ ਆਨੰਦਿਤ ਹੋ ਗਏ, ਉਹਨਾਂ ਦੇ ਮਨ ਵਿੱਚ ਵਾਹਿਗੁਰੂ ਵੱਸ ਗਿਆ, ਉਹ ਵਾਹਿਗੁਰੂ ਦੇ ਚਰਨਾਂ 'ਚ ਲੀਨ ਹੋ ਗਏ, ਹੋਈਆਂ ਭੁੱਲਾਂ ਦੀ ਮੁਆਫ਼ੀ ਬਖਸ਼ ਦੇਣੀ। ਆਪ ਦਇਆ ਕਰ ਦੇਵਸੀ ਗੁਰਮੁਖ ਅੰਮ੍ਰਿਤ ਚੋਏ ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।